चलो किसान वीरो, राम राम, सत श्री अकाल, नमस्कार सारे किसान भरावां दा ट्रैक्टर सैंड खेती टैक यूट्यूब चैनल एंड फेसबुक पेज। किसान वीरो इसे नाँ का फेसबुक पेज भी हैगा ट्रैक्टर सैंड खेती टैक नाँ ते, तो उन्हूं भी फॉलो कर लियो मेरे वीर जाके ना, उत्थे भी वधिया वधिया वीडियो आउंदियां रहिंदियां। तो अज दी जो वीडियो दिखा रहे हां तुहानूं, अज किसान वीरो अपने ही ट्रैक्टर दी वीडियो दिखा रहे हां। तो ये ना पैली थोड़ी बाही ही, तो जिदा तुहानूं पता फिलहाल सीजन आ जिहड़ा ऑफ ही आ, ऑफ दा मीनिंग भी कणकां लगी दियां, अजे फरवरी महीना चलता पिया। वो सामने अपनी सरवां देख सकते हो सारी किन्नी वधिया, किसान वीरो एन पूरा खेत वो होया जिदा कहिंदे नी सोने रंगा पीला खेत होया सरों नाल, पूरा ही सामने पूरा सरों है। तो ये थोड़ा ना खाली पई ही जगह, जिदा बूटियां जे खाली पई ही जगह, तो पहले मैं बाई है किसान वीरो, देख सकते हो तुसीं तव्यां नाल, तव्यां नाल ठोक के बाई है। उत्तों पहले सुहागा मारिया ही, तो इस तो बाद फिर हुण ना सुहागा मारदे पए इहनूं, तो मैं हुण वीडियो बनाउण लग पिया, तो अपने ताऊ जी ताया जी सुहागा मारदे पए आ हुण, ठीक आ। तो यह देख लो ए सामने पईआं किसान वीरो तव्यां, भी तव्यां है, 10x10 दी हैरो है। तो इंदे नाल मैं बाई है पहले, तो जिले मैं बाहना तो उसे मैं वीडियो बना नहीं पाता, क्योंकि मैं फिर बाहनी होंगी आ, तो कोई दूसरा बंदा वीडियो जाते थोड़ा जहा तजर्बा हो बना का वीडियो फिर है, इस करके जिले मैं चला उसे वीडियो बन नहीं पाती, जिले कोई दूसरा चला बड़े भाजी चलाते चाचा जी चलाते ताया जी चलाते वीडियो ट्रैक्टर, तो उसे मैं फिर बना लेना वीडियो। तो जिसे मैं कला ही चला आप ही कला होना खेत, फिर वीडियो बनानी है किसान वीरो औखी हो जाती है मीनिंग, फिर मैं रह नहीं दिना ज़्यादा, मैं कोशिश भी नहीं करता, मैं फिर कहना भी चलो काम ही निबड़ जाए जो वीडियो वाला बाद देखा, जो कोई होर चलाएगा तो फिर मैं वीडियो। तो जिदा हूँ ताया जी आए दे नाल, तो कहते लिया मैं मारना सुहागा, तो सुहागा मार रहा, तो मैं आप वीडियो बना रहा किसान वीरो। तो जो ट्रैक्टर है ना, जेडे तो किसान वीर अपने पहलों तो जुड़े दे पुराने, उन्होंने तो पता होना क्योंकि उन्होंने यदि पहलों भी वीडियो देखी होनी कई। तो ट्रैक्टर है किसान वीरो अर्जुन 605 DI अल्ट्रा 1 PLF इंजन वाला, पावर लोंग लाइफ फ्यूल एफिशंस। तो ये जड़ा ट्रैक्टर है किसान वीरो, ये शायद तुम बहुत ही घट दिखे हो ना, कंपनी फिटिड टर्बो है 605 है, तो 57 HP का 57 HP, तो 60 HP कैटागिरी तो उदा 57, ठीक है। तो ये ना जो नॉर्मल ट्रैक्टर आते हैं 605 इनलाइन पंप वाले, चलो हूँ तो बंद हो गए मीनिंग लास्ट ही आ, हो सकता कि डीलर को कोई खड़ा हो तो मिल जाए, तो बाद CRDI आ भी गए हैं, तो उ चलने CRDI वाले ही, तो CRDI ही बिकने। तो जेडे पहले जो 605 आते रहे ना किसान वीरो ट्रैक्टर अर्जुन, तो ये जो 605 आता रहा, ये सिर्फ ना तो EGR आता रहा ट्रैक्टर, तो ना ये टर्बो आती रही है, ठीक है, सिंपल हों जिदा नैचुरल स्परेटिड इंजन नहीं कहते जिन्हों, वो इंजन ही जो आते रहे। फिर कंपनी 2013 च ये मॉडल लॉन्च किया, कंपनी ने कंपनी फिटिड टर्बो देती नाल, तो नाल EGR भी देता, तो EGR इस करके दिता ही किसान वीरों 50 HP तो 43 ट्रैक्टर च, वो पोल्यूशन कंट्रोल करने भी ट्रैक्टर ज़्यादा पोल्यूशन वगैरह ना करे सरकार के नियमों के तहत। तो EGR तो दूजे ट्रैक्टर च भी आन रहे, लेकिन टर्बो किसान वीरों किसी च नहीं आती है 605 है जिहड़ा, ना तो मेरे ख्याल ना नोवो च आती है टर्बो, तो ना ये आती है अर्जुन आती है, तो ये टर्बो वाला मॉडल है अपना। तो ही तुम देख सकते हो आवाज़ भी थोड़ी ना अलग है, जिदा CRDI ट्रैक्टर की आवाज़ नहीं होंगी, कभी सुनियो नवे आए हैं जेडे उदा की आवाज़ है, दी कंपनी फिटिड टर्बो है। तो उदा जी डिटेल च वीडियो देखनी है, तो चैनल पर हैगी अपने चैनल पर महिंद्रा की प्लेलिस्ट, उसे जाके देख लियो, मैं टर्बो भी दिखाई दी है जी कंपनी फिटिड आती है, ठीक है। तो ये कुछ जानकारी ही, तो मैं चलो किसानों नाल कोई गलबात हो जाएगी नाल, तो नाल थोड़ी वीडियो वगैरह बना लें। अज बड़े दिन बाद ट्रैक्टर कढ़िया किसान वीरों बहर, जदों की कणक बीजी दी लगभग खड़ा ही ट्रैक्टर उदों का घर, तो एक दिन पहले कढ़िया ही जो बाई ही, तो अज फिर ट्रैक्टर कढ़िया बहर, बाह बूह के पैली तो सुहागा मारते पे, तो सुहागा मार के फिर खिलार देना अंदर। जिथे आप सोचते पे हैं ना जिदा रेतली है पैली किसान वीरों, थोड़ी रेते वाली, तिथे गुजर बैठे दे, गुजर बहाले दे ही, आपां तां रूड़ी राड़ी काफ़ी है बेची दे, खिलरी की मझा मुझा बनते ही सारे देख सकते हो जिदा तुम, तो आप सोच रहे रेते वाली पैली है ना, तो इतने मीनिंग कोई ओह जी फसल होनी है, क्यों ना इतने आलू तो जो जो दूसरे होंगे आ जुआर मक्की कह दें जिन्हों, आलू तो या मक्की लाइए, थोड़ी च आलू लाइए थोड़ी च मक्की लाइए, जिदा कह लो भी एक्सपैरीमेंट ही करके वेखने होंगे कि नहीं, थोड़ी पैली ना रेतली आ,
ਤੇ ਬਾਕੀ ਬਾਰਿਸ਼ ਵਗੈਰਾ ਪੈ ਗਈ ਸੀ ਤੇ 72 ਦੇ ਚ ਕਾਫੀ ਹੋ ਗਏ ਦਾ ਜਿੰਨਾ ਲੋੜ ਸੀ ਉਹਨਾਂ 72 ਹੋ ਗਏ ਦਾ ਕਿਸਾਨ ਵੀਰੋ ਤੇ ਰੂੜੀ ਪਹਿਲੇ ਹੀ ਪੇ ਦੀ ਆ ਤੇ ਬਾਕੀ ਥੋੜੀ ਮਤੀ ਕੋਈ ਖਾਦ ਖੂਦ ਪਾ ਲਾਂਗੇ ਲੋੜ ਪੈ ਗਈ ਤੇ ਤੇ ਜਿਹੜਾ ਚੱਲਦਾ ਪਿਆ ਨਾ ਕਿਸਾਨ ਵੀਰੋ ਟਰੈਕਟਰ ਹੀ ਲੈ ਮੈਂ ਦੱਸਣਾ ਤੁਹਾਨੂੰ ਕਿਹੜੇ ਗੇਅਰ 'ਚ ਚੱਲਦਾ ਪਿਆ ਇਹ ਜਾਂ ਤਾਂ ਦੂਜੇ ਦੇ ਹਾਈ 'ਚ ਹੈ ਅਤੇ ਜਾਂ ਚੌਥੇ ਦੇ ਲੋਅ 'ਚ ਆ ਕਿਸਾਨ ਵੀਰੋ ਹਾਂ ਚੌਥੇ ਦੇ ਲੋਅ 'ਚ ਆਏ ਟੋਪ ਲੋਅ ਗੇਅਰ 'ਚ ਦੂਜੇ ਦੇ ਹਾਈ 'ਚ ਚਾਲ ਜ਼ਿਆਦਾ ਟੋਪ ਲੋਅ ਗੇਅਰ ਆ ਕਹਿੰਦਾ ਜਿਹੜਾ ਅਰਜੁਨ ਦਾ ਨਾ ਨਾ ਤਾਂ ਤੁਸੀਂ ਪਹਿਲੇ ਗੇਅਰ 'ਚ ਸੁਹਾਗਾ ਮਾਰ ਸਕਦੇ ਹੋ ਜਾਂ ਤਾਂ ਚੌਥੇ ਲੋਅ 'ਚ ਮਾਰੋਗੇ ਜੇ ਥੋੜ੍ਹਾ ਮੀਨਿੰਗ ਪੈਲੀ ਉਹੋ ਜਿਹੀ ਆ ਅਤੇ ਜੇ ਪੱਧਰੀ ਆ ਬਿਲਕੁਲ ਸੁਹਾਗਾ ਮਾਰਨਾ ਤਾਂ ਦੂਜੇ ਹਾਈ 'ਚ ਵੀ ਮਾਰ ਲਓ ਕੋਈ ਚੱਕਰ ਨਹੀਂ ਲੇਕਿਨ ਪਹਿਲੇ ਹਾਈ 'ਚ ਨਹੀਂ ਭੱਜਦਾ ਕਿਸਾਨ ਵੀਰੋ ਚਾਲ ਬੜੀ ਘੱਟ ਹੈ ਤਾਂ ਟਾਈਮ ਬੜਾ ਜ਼ਿਆਦਾ ਲੱਗਦਾ ਇਹ ਅਰਜੁਨ ਦੀ ਆ ਨਾ ਪਹਿਲੇ ਹਾਈ 'ਚ ਥੋੜ੍ਹੀ ਚਾਲ ਬਾਕੀਆਂ ਨਾਲੋਂ ਘੱਟ ਹੈ ਜਿੱਦਾਂ ਸਵਰਾਜ ਹੋ ਗਏ ਹੋਰ ਵੀ ਕਈ ਟਰੈਕਟਰ ਆ ਉਹਦੀ ਚਾਲ ਜ਼ਿਆਦਾ ਪਹਿਲੇ ਹਾਈ 'ਚ ਅਤੇ ਇਹਦੀ ਚੌਥੇ ਹਾਈ 'ਚ ਜ਼ਿਆਦਾ ਚੌਥੇ ਮੀਨਿੰਗ ਮਹਿੰਦਰਾ ਦੇ ਲਗਭਗ ਟਰੈਕਟਰਾਂ ਦੀ ਜਿਹੜੀ ਅਸਲੀ ਚਾਲ ਬਣਦੀ ਆ ਉਹ ਬਣਦੀ ਚੌਥੇ ਲੋਅ ਜਾਂ ਕਿਸਾਨ ਵੀਰੋ ਟੋਪ ਦੇ ਲੋਅ ਗੇਅਰ 'ਚ ਆਪਾਂ ਵੀ ਲਗਭਗ ਇਹਨੂੰ ਜਦੋਂ ਪੈਲੀਆਂ ਠੀਕ ਹੋਣ ਤਾਂ ਚੌਥੇ ਲੋਅ 'ਚ ਹੀ ਚਲਾਉਂਦੇ ਹਾਂ ਜ਼ਿਆਦਾ ਪੈਲੀ ਪੁੱਟਣੀ ਹੋਏ ਜਾਂ ਕੋਈ ਖਰਾਬ ਹੋਏ ਤਾਂ ਫਿਰ ਪਹਿਲੇ ਹਾਈ 'ਚ ਚਲਾਈਦਾ ਟਰੈਕਟਰ ਨਹੀਂ ਤਾਂ ਲਗਭਗ ਚੌਥੇ ਲੋਅ ਵਾਲਾ ਹੀ ਕੰਮ ਚੱਲਦਾ ਅਤੇ ਇਹ ਵੀ ਚੌਥੇ ਲੋਅ 'ਚ ਹੀ ਚੱਲਦਾ ਪਿਆ ਟਰੈਕਟਰ ਹੁਣ ਅਤੇ ਬੱਦਲ ਹੋ ਗਿਆ ਕਿਸਾਨ ਵੀਰੋ ਫਿਰ ਮੌਸਮ ਅਜੇ ਨਾ ਖੁੱਲ੍ਹਦਾ ਨਹੀਂ ਪਿਆ ਕੁਛ ਧੁੱਪ ਆਉਂਦੀ ਹੈ ਤਾਂ ਥੋੜ੍ਹਾ ਬੱਦਲ ਹੀ ਰਹਿੰਦਾ ਜਿੱਦਾਂ ਸੁਹਾਗਾ ਵੀ ਕਿਸਾਨ ਵੀਰੋ ਦੇਖ ਲਓ ਟਰੈਕਟਰ ਤੋਂ ਕਿੰਨਾ ਕਿੰਨਾ ਬਾਹਰ ਆ ਦੋਨੋਂ ਸਾਈਡ ਤੋਂ ਇਹ ਮੇਰੇ ਖਿਆਲ ਨਾਲ 7 ਫੁੱਟ ਟਰੈਕਟਰ ਦੀ ਚੌੜਾਈ ਹੁੰਦੀ ਹੈ ਸ਼ਾਇਦ ਜਿੱਥੋਂ ਤੱਕ ਜੇ ਮੈਂ ਗਲਤ ਨਾ ਆਵਾਂ ਜੇ ਕੋਈ 19 ਦਾ ਫਰਕ ਹੋਏਗਾ ਤੁਸੀਂ ਦੱਸ ਦਿਓ ਕਿੰਨੀ ਚੌੜਾਈ ਹੁੰਦੀ ਹੈ ਟਰੈਕਟਰ ਦੀ ਮੇਰੇ ਖਿਆਲ ਨਾਲ 3 ਕੁ ਹੋਣੀ ਆ 7 ਫੁੱਟ 7.5 ਅਤੇ ਉੱਤੋਂ ਵੀ ਬਾਹਰ ਆਇਆ ਸੁਹਾਗਾ ਦੋਨੋਂ ਪਾਸੋਂ ਕਿੰਨਾ ਕਿੰਨਾ ਮੈਨੂੰ ਕਿ ਘੱਟੋ ਘੱਟ 15 ਫੁੱਟ ਦਾ ਸੁਹਾਗਾ ਕਿਸਾਨ ਵੀਰੋ 13 ਜਾਂ 14 13 ਤੋਂ 15 ਫੁੱਟ ਦੇ ਵਿੱਚ ਵਿੱਚ ਆ ਸੁਹਾਗੇ ਦੀ ਜਿਹੜੀ ਚੌੜਾਈ ਆ ਅਤੇ ਬਾਕੀ ਜਿਹੜੀ ਨਵੀਆਂ ਵੀਡੀਓ ਕਿਸਾਨ ਵੀਰੋ ਨਵੇਂ ਟਰੈਕਟਰਾਂ ਦੀਆਂ ਉਹ ਤਾਂ ਆਉਂਦੀਆਂ ਰਹਿਣੀਆਂ ਜਿੱਦਾਂ ਅੱਗੇ ਆਉਂਦੀਆਂ ਤੁਹਾਡੇ ਲਈ ਅਤੇ ਮੈਂ ਦੱਸ ਦਿੰਦਾ ਜੇ ਟਰੈਕਟਰ ਕਿਸੇ ਨੇ ਲੈਣਾ ਨਾ ਮੈਨੂੰ 1-2 ਦੇ ਕਮੈਂਟ ਵੀ ਆਏ ਕਿ ਭਾਅ ਜੀ ਵੇਚਣਾ ਅਤੇ ਕਿਸਾਨ ਵੀਰੋ ਇਹ ਬਕਾਊ ਨਹੀਂ ਆ ਤੁਹਾਨੂੰ ਦੱਸ ਦਈਏ ਅਸੀਂ ਆਪਣੇ ਕੰਮ ਲਈ ਲੈਦਾ ਚਲਾਉਣ ਲਈ ਤਾਂ ਆਪਣਾ ਕੰਮ ਕਰੀਦਾ ਸਿਰਫ ਉਹ ਜਿਹੜਾ ਕੋਈ ਸੀਜ਼ਨ 'ਤੇ ਕੋਈ 15-20 ਦਿਨ ਤੋਂ ਮੁੜ ਕੇ ਖਿਲਾਰ ਦੀਦਾ ਟਰੈਕਟਰ ਅਤੇ ਘੱਟੋ ਘੱਟ 13 ਮਾਡਲ ਆ ਅਤੇ 23 ਆ ਗਿਆ 10 ਸਾਲ ਪੁਰਾਣਾ ਤਾਂ ਲੱਗਦਾ ਨਹੀਂ ਕਿਸਾਨ ਵੀਰੋ 10 ਸਾਲ ਪੁਰਾਣਾ ਦੇਖ ਸਕਦੇ ਤੁਸੀਂ ਕੰਡੀਸ਼ਨ ਆ ਜੇ ਧੋਤੇ ਦਾ ਧੇਦਾ ਨਹੀਂ ਜੇ ਧੋਤਾ ਆ ਕੇ ਇਹਨੂੰ ਛੱਤੜੀ ਵਗੈਰਾ ਫਿੱਟ ਕੀਤੀ ਨਾ ਅਤੇ ਐਂ ਲੱਗਣਾ ਜਿੱਦਾਂ ਹੁਣ ਏਜੰਸੀ 'ਚੋਂ ਕਢਾ ਕੇ ਲੈਣ ਦਾ ਅਤੇ ਬਾਕੀ ਜੇ ਕਿਸੇ ਨੇ ਨਵਾਂ ਵੀ ਲੈਣਾ ਤਾਂ ਇਹ ਮਾਡਲ ਤੁਹਾਨੂੰ ਨਵਾਂ ਵੀ ਨਹੀਂ ਮਿਲਣਾ ਕਿਸਾਨ ਵੀਰੋ ਹੁਣ ਕਿਉਂਕਿ ਇਹ 2013 'ਚ ਆਏ ਸੀ ਅਤੇ 13 'ਚ ਹੀ ਬੰਦ ਹੋ ਗਏ ਸੀ 13-14 'ਚ 1 ਸਾਲ ਦੇ ਵਿੱਚ ਹੀ ਸਾਲ ਕੀ ਚੱਲੇ ਸੀ ਤੋਂ ਬਾਅਦ ਕੰਪਨੀ ਨੇ ਬੰਦ ਕਰਤੇ ਬੰਦ ਇਸ ਕਰਕੇ ਕਰਤੇ ਵੀ ਇਹ ਥੋੜ੍ਹੇ ਕਿਸਾਨਾਂ ਨੂੰ ਨਾ ਪਸੰਦ ਨਹੀਂ ਆਏ ਜਿੱਦਾਂ ਬਾਕੀ ਸਾਨੂੰ ਤਾਂ ਪਸੰਦ ਆ ਕਿਸਾਨ ਵੀਰੋ ਆਪਾਂ ਲੈਦਾ ਬਾਕੀ ਇਹ ਹੁੰਦੀ ਆ ਵੀ ਕਈ ਕਿਸਾਨ ਵੀਰ ਜਿੱਦਾਂ ਕਹਿੰਦੇ ਆ ਵੀ ਜੇ ਜਿਹਦੇ ਕੋਲ ਮਹਿੰਦਰਾ ਉਹ ਕਹਿੰਦਾ ਮਹਿੰਦਰਾ ਹੀ ਚੰਗਾ ਜੇ ਕਿਸੇ ਕੋਲ ਸਵਰਾਜ ਆ ਜਾਂ ਸੋਨਾਲੀਕਾ ਕੋਈ ਵੀ ਟਰੈਕਟਰ ਹੈ ਕਿਸੇ ਵੀ ਕੰਪਨੀ ਦਾ ਅਤੇ ਗੱਲ ਇੱਦਾਂ ਹੋ ਜਾਂਦੀ ਹੈ ਜਿਹੜਾ ਵੀ ਕੋਈ ਕਿਸਾਨ ਜਿਹੜੀ ਮਸ਼ੀਨਰੀ ਲੈਂਦਾ ਨਾ ਤੁਹਾਨੂੰ ਚਲਾਉਂਦਾ ਤਾਂ ਫਿਰ ਉਹਨੂੰ ਨਾ ਉਹਦੇ ਨਾਲ ਹੀ ਜਿੱਦਾਂ ਪਿਆਰ ਜਿਹਾ ਹੋ ਜਾਂਦਾ ਮਸ਼ੀਨਰੀ ਨਾਲ ਤੁਹਾਨੂੰ ਉਹੀ ਮਸ਼ੀਨਰੀ ਵਧੀਆ ਲੱਗਣ ਲੱਗ ਪੈਂਦੀ ਆ ਅਤੇ ਬਾਕੀ ਮਾੜੀ ਕੋਈ ਮਸ਼ੀਨਰੀ ਨਹੀਂ ਹੁੰਦੀ ਕਿਸਾਨ ਵੀਰੋ ਸਾਰੀਆਂ ਵਧੀਆ ਕੋਈ ਵੀ ਲਾ ਲਓ ਜਿਹੜੀ ਤੁਸੀਂ ਚਲਾਓ ਮੰਨ ਲਓ ਅੱਜ ਸਾਡੇ ਕੋਲ ਮਹਿੰਦਰਾ ਅਸੀਂ ਕਹਿੰਦੇ ਮਹਿੰਦਰਾ ਸਹੀ ਹੈ ਅਤੇ ਕੱਲ੍ਹ ਨੂੰ ਅਸੀਂ ਮਹਿੰਦਰੇ ਤੋਂ ਕਿਤੇ ਹੋਰ 'ਤੇ ਚੱਲ ਗਏ ਜੋਨਡੀਅਰ ਜਾਂ ਕੋਈ ਹੋਰ ਖਰੀਦ ਲਿਆ ਫਿਰ ਅਸੀਂ ਉਹਦੀ ਤਾਰੀਫ ਕਰਨ ਲੱਗ ਪਾਂਗੇ ਇਹ ਕੋਈ ਗੱਲ ਨਹੀਂ ਬਣਦੀ ਹੈ ਨਾ ਮਸ਼ੀਨਰੀ ਸਾਰੀ ਹੀ ਵਧੀਆ ਕਿਸੇ ਵੀ ਕੰਪਨੀ ਦਾ ਕੋਈ ਵੀ ਟਰੈਕਟਰ ਹੈ ਉਹਨੂੰ ਟਰੈਕਟਰ ਆਂਗ ਚਲਾਓ ਜਿੱਦਾਂ ਕੰਪਨੀ ਕਹਿੰਦੀ ਆ ਉਹਨਾਂ ਕੀ ਕੰਮ ਉਹਦੇ ਤੋਂ ਲਓ ਇਹ ਨਹੀਂ ਵੀ ਟਰੈਕਟਰ ਬਣਾ ਤਾ ਕੰਪਨੀ ਨੇ ਪੈਲੀ 'ਚ ਚਲਾ ਦਿਓ ਤਾਂ ਤੁਸੀਂ 600-600 ਕੁਇੰਟਲ ਉੱਤੇ ਭਾਰ ਪਾ ਦਿਓ ਅਤੇ ਫਿਰ ਕਿਸਾਨ ਵੀਰੋ ਟਰੈਕਟਰ ਦਾ ਕਿਆ ਕਸੂਰ ਆ ਜੇ ਕੋਈ ਨੁਕਸਾਨ ਹੋ ਜੇ ਤਾਂ ਆਪਣੀ ਵੀ ਉਹਦੇ 'ਚ ਜਿਹੜੀ ਜਾਨ ਆ ਉਹਨੂੰ ਵੀ ਖਤਰਾ ਇੰਨਾ ਭਾਰ ਪਾ ਕੇ ਲੋਡ ਪਾ ਕੇ ਅਤੇ ਠੀਕ ਆ ਫਿਰ ਕਿਸਾਨ ਵੀਰੋ ਇਹੋ ਕੁਛ ਵੀਡੀਓ ਸੀ ਅੱਜ ਦੀ ਅਤੇ ਮੈਂ ਕਿਹਾ ਚਲੋ ਆਏ ਦੇ ਸੀ ਖੇਤਾਂ ਵੱਲ ਅਤੇ ਜੇ ਮੈਂ ਹੀ ਚਲਾਉਂਦਾ ਰਹਿੰਦਾ ਤਾਂ ਫਿਰ ਤਾਂ ਭਾਅ ਮੈਨੂੰ ਮੌਕਾ ਨਾ ਹੀ ਮਿਲਦਾ ਵੀਡੀਓ ਬਣਾਉਣ ਦਾ ਪਰ ਚਲੋ ਆਪਣੇ ਤਾਊ ਜੀ ਚਲਾਉਣ ਲੱਗ ਪਏ ਟਰੈਕਟਰ 'ਤੇ ਸਾਨੂੰ ਮੌਕਾ ਮਿਲ ਗਿਆ ਤਾਂ ਮੈਂ ਕਿਹਾ ਕਿਉਂ ਨਾ ਕਿਸਾਨ ਵੀਰਾਂ ਲਈ ਬਣਾ ਲਈਏ ਵੀਡੀਓ ਹੁਣ ਬਸ ਫੱਟਾ ਮਾਰ ਕੇ ਛੱਡ ਦੇਣਾ ਸੁਹਾਗਾ ਮਾਰ ਕੇ ਅਤੇ ਉਹ ਤੋਂ ਬਾਅਦ ਇਹਦੇ 'ਚ ਜੋ ਵੀ ਬੀਜਣਾ ਫਿਰ ਉਹ ਵੀਡੀਓ ਦਿਖਾਵਾਂਗੇ ਆਲੂ ਬੀਜਾਂਗੇ ਜੋ ਵੀ ਉਹਦੀ ਵੀ ਵੀਡੀਓ ਤੁਹਾਡੇ ਨੂੰ ਦਿਖਾਵਾਂਗੇ ਅਤੇ ਬਾਕੀ ਇਹ ਦੇਖ ਲਓ ਇਹ ਤੁਹਾਨੂੰ ਮੈਂ ਦਿਖਾ ਦਿੰਦਾ ਜਿਹੜੀ ਹੈਰੋ ਦੱਸੀ ਸੀ ਇਹ ਹੈਰੋ ਨਾਲ ਪਹਿਲੇ ਨਾ ਮੈਂ ਪਾੜ ਪਾਈ ਆ ਰੇਤਲੀ ਆ ਚੰਗੀ ਠੋਕ ਕੇ ਪਾਈ ਆ ਅਤੇ ਹੈਰੋ ਵੀ ਚੰਗੀ ਤਿੱਖੀ ਆ ਕਿਸਾਨ ਵੀਰੋ ਦੇਖ ਸਕਦੇ ਹੋ ਕਸ ਕਸ ਕੇ ਨਾ ਕਿੰਨੇ ਕੁ ਰਹਿ ਗਏ ਆ ਤਵੇ ਅਤੇ ਚੰਗੀ ਮੀਨਿੰਗ ਲੱਗਦੀ ਆ ਹੈਰੋ ਜਿਹੜੀ 10x10 ਦੀ ਆ 20 ਹੈਰੋ ਆ ਅਤੇ ਚੌਥੇ ਲੋਅ 'ਚ ਵੀ ਬੜੇ ਅਰਮਾਨ ਨਾਲ ਖਿੱਚ ਜਾਂਦਾ ਅਤੇ ਪਹਿਲੇ ਹਾਈ 'ਚ ਵੀ ਜਿਹੜੇ ਵੀ ਗੇਅਰ 'ਚ ਚਲਾ ਲਓ ਪਰ ਜ਼ਿਆਦਾ ਆਪਾਂ ਹੈਰੋ ਜਦੋਂ ਚਲਾਉਣੀ ਆ ਅਤੇ ਉਹ ਪਹਿਲੇ ਹਾਈ 'ਚ ਹੀ ਚਲਾਈ ਦੀ ਆ ਚੌਥੇ ਲੋਅ 'ਚ ਫਿਰ ਜਦੋਂ ਕਿਤੇ ਥੋੜ੍ਹੀ ਘੱਟ ਲਾਉਣੀ ਹੋਵੇ ਫਿਰ ਆਪਾਂ ਚਲਾਉਂਦੇ ਹਾਂ ਚੌਥੇ ਲੋਅ 'ਚ
ਉਹ ਸਾਹਮਣੇ ਕਿਸਾਨ ਵੀਰੋ ਭੱਠਾ ਆਪਣੀ ਪੈਲੀ ਦੇ ਨਾਲ ਹੀ ਇਹ ਉਹ ਨਦੀ ਜੀ ਵੀ ਹੈਗੀ ਆ ਨਾਲ ਭੱਠਾ ਇੱਟਾਂ ਵਾਲਾ ਜਿੱਥੋਂ ਇੱਟਾਂ ਵਗੈਰਾ ਬਣਦੀਆਂ ਅਤੇ ਮੇਨ ਰੋਡ ਆ ਉਹ ਸਾਹਮਣੇ ਆ ਨਾ ਜਿਹੜਾ ਰੋਡ ਜਿਹੜਾ ਦੀਨਾਨਗਰ ਤੋਂ ਤਾਰਾਗੜ੍ਹ ਨੂੰ ਜਾਂਦਾ ਇੱਧਰੋਂ ਦੀਨਾਨਗਰ ਤੋਂ ਬਾਇਆ ਤਾਰਾਗੜ੍ਹ ਹੋ ਕੇ ਜੀ ਐਂਡ ਕੇ ਚੱਲ ਜਾਂਦਾ ਕਿਸਾਨ ਵੀਰੋ ਅੱਗੇ ਕਠੂਏ ਜੀ ਐਂਡ ਕੇ ਨੂੰ ਅਤੇ ਜੇ ਇਹਦੇ ਡੀਜ਼ਲ ਖਰਚ ਦੀ ਗੱਲ ਕਰੀਏ ਤਾਂ ਕਈ ਪੁੱਛਦੇ ਆ ਵੀ ਭਾਅ ਜੀ ਇਹ ਜਿੱਦਾਂ ਟਰਬੋ ਵਾਲਾ ਕੰਪਨੀ ਫਿਟਿਡ ਇਹਦਾ ਡੀਜ਼ਲ ਖਰਚ ਕੀ ਆ ਕਿਸਾਨ ਵੀਰੋ ਸਹੀ ਗੱਲ ਦੱਸੀਏ ਨਾ 10 ਸਾਲ ਹੋ ਗਏ ਟਰੈਕਟਰ ਨੂੰ ਚਲਾਉਂਦੇ ਅੱਜ ਤੱਕ ਕਦੀ ਅਸੀਂ ਐਵਰੇਜ ਦੀ ਕੱਢੀ ਨਹੀਂ ਤੇਲ ਮਹੀਨਿਆਂ ਹੀ ਨਹੀਂ ਐਵਰੇਜ ਤਾਂ ਬਹੁਤਾ ਹੁੰਦਾ ਜਿਹੜੇ ਕਿਸਾਨ ਵੀਰਾਂ ਨੇ ਕਈਆਂ ਨੇ ਕਿਰਾਇਆ ਵਗੈਰਾ ਕਰਨਾ ਹੁੰਦਾ ਨਾ ਵੀ ਕਿਤੇ ਟਰੈਕਟਰ ਜ਼ਿਆਦਾ ਤਾਂ ਨਹੀਂ ਤੇਲ ਖਾਈ ਜਾਣ ਡਿਆ ਵੀ ਕਿਰਾਏ 'ਚ ਘਾਟਾ ਨਾ ਪੈ ਜੇ ਅਤੇ ਅਸੀਂ ਤਾਂ ਕਿਸਾਨ ਵੀਰਾਂ ਕਿਰਾਇਆ ਤਾਂ ਇੱਕ ਪੈਸੇ ਦਾ ਨਹੀਂ ਕਿਰਾਇਆ ਕਰੀਦਾ ਸੋਚੋ ਮੀਨਿੰਗ ਸੋਚੋ 100% ਆਪਣਾ ਹੀ ਕੰਮ ਕਰੀਦਾ ਕਿਰਾਇਆ ਬਿਲਕੁਲ ਨਹੀਂ ਕਰੀਦਾ ਅਤੇ ਨਾ ਆਪਣਾ ਕੋਈ ਉਹੋ ਜਿਹੇ ਇੰਪਲੀਮੈਂਟ ਬਣਾਏ ਦੇ ਅਸੀਂ ਕਿਰਾਏ ਵਾਲੇ ਜਿੱਦਾਂ ਲੇਜਰ ਲੈਵਲਰ ਹੋ ਗਿਆ ਸੁਪਰ ਸੀਡਰ ਆਪਣੇ ਕੋਲ ਨਹੀਂ ਹੈਗਾ ਨਾ ਕੰਪਿਊਟਰ ਕਰਾਇਆ ਨਾ ਸੁਪਰ ਸੀਡਰ ਆ ਇੱਥੋਂ ਤੱਕ ਵੀ ਰੋਟਾਵੀਟਰ ਵੀ ਨਹੀਂ ਰੱਖੇਦਾ ਕਿਸਾਨ ਵੀਰੋ ਆਪਾਂ ਸਿਰਫ ਆਪਣੇ ਕੰਮ ਲਈ ਰੱਖੀ ਦੀਆਂ ਕਲਟੀਵੇਟਰ ਆ 13 ਟਿੱਲਰ ਕਹਿ ਦਿੰਦੇ ਹਾਂ ਜਿਹਨੂੰ ਅਤੇ ਇਹ 10x10 ਦੀ ਹੈਰੋ ਆ ਅਤੇ ਜਿਹੜਾ ਸੁਹਾਗਾ ਆ 13-14 ਫੁੱਟ ਦਾ ਫਿਰ ਇੱਕ ਕਰਾਹ ਆ ਉਰੇ ਪਰੇ ਕਰਨ ਨੂੰ ਜਿੰਦਰਾ ਆ ਟਰੋਲੀ ਆ ਅਤੇ ਇਹੋ ਹੀ ਇੰਪਲੀਮੈਂਟ ਆ 5-7 ਅਤੇ ਆਪਣੇ ਕੰਮ ਕਰਨ ਨੂੰ ਸਿਰਫ ਆਪਣਾ ਕੰਮ ਨਿਬੜ ਜੇ ਇੰਨਾ ਬੜਾ ਕਿਸਾਨ ਵੀਰੋ ਟਾਈਮ ਟਾਈਮ ਦੀ ਗੱਲ ਆ ਤਾਂ ਠੀਕ ਆ ਕਿਸਾਨ ਵੀਰੋ ਫਿਰ ਹੁਣ ਜ਼ਿਆਦਾ ਵੀਡੀਓ ਨਾ ਲੰਮੀ ਕਰਦੇ ਹੋਏ ਆਪਾਂ ਵੀਡੀਓ ਨੂੰ ਕਰਦੇ ਐਂਡ ਅਤੇ ਚੱਲਦੇ ਹਾਂ ਘਰ ਨੂੰ ਮੈਂ ਚੱਲਾਂ ਫਿਰ ਅਤੇ ਤਾਊ ਜੀ ਵੀ ਮਾਰ ਕੇ ਸੁਹਾਗਾ ਤਾਂ ਟਰੈਕਟਰ ਲੈ ਕੇ ਆ ਜਾਣਾ ਉਹਨਾਂ ਨੇ ਵੀ ਪਿੱਛੇ ਪਿੱਛੇ ਹੀ ਇਹ 10-15 ਮਿੰਟ ਦਾ ਕੰਮ ਰਹਿ ਗਿਆ ਮੇਰੇ ਖਿਆਲ ਨਾਲ ਸਾਰਾ ਹੀ ਠੀਕ ਆ ਤਾਂ ਬਾਕੀ ਆ ਦੇਖ ਲਓ ਮੇਰੇ ਕੋਲ ਇੱਧਰ ਹੈਗਾ ਤਾਊ ਜੀ ਨੇ ਟਰੈਕਟਰ ਲੈ ਕੇ ਆਉਣਾ ਤਾਂ ਮੈਂ ਕਿਸਾਨ ਵੀਰੋ ਮੋਟਰਸਾਈਕਲ ਹੈਗਾ ਮੇਰੇ ਕੋਲ ਤਾਂ ਮੈਂ ਹੁਣ ਮੋਟਰਸਾਈਕਲ 'ਤੇ ਚੱਲਾਂ ਘਰ ਨੂੰ ਤਾਂ ਵੀਡੀਓ ਨੂੰ ਆਪਾਂ ਕਰਦੇ ਹਾਂ ਫਿਰ ਐਂਡ ਤਾਂ ਮਿਲਾਂਗੇ ਇੱਦਾਂ ਦੀ ਕਿਸੇ ਨਵੀਂ ਵੀਡੀਓ 'ਚ ਤਦ ਤੱਕ ਲਈ ਰਾਮ ਰਾਮ ਸਤਿ ਸ਼੍ਰੀ ਅਕਾਲ ਨਮਸਕਾਰ